ਹਉ ਬਲਿਹਾਰੀ ਜੋ ਪ੍ਰਭੂ ਧਿਆਵਤ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਬਲਿਹਾਰ ਸਦਕੇ ਸਦਕੇ ਜਾਂਦਾ ਜਿਹੜੇ ਪ੍ਰਭੂ ਨੂੰ ਧਿਆਉਂਦੇ ਹਨ। ਤੇ ਪ੍ਰਭੂ ਨੂੰ ਧਿਆਉਣਾ ਕੀ ਹੈ? ਹਰ ਹਰ ਗੁਣ ਗਾਵਤ। ਕਿਉਂ? ਉਹਦੇ ਨਾਲ ਮਾਇਆ ਦੀ ਜਲਨ, ਜਲਨ ਹੁੰਦੀ ਹੈ ਸਰੀਰ ਨੂੰ ਕਿਤੇ ਅੱਗ ਲੱਗ ਜਾਏ ਤੇ ਅੱਗ ਲੱਗਣ ਤੋਂ ਬਾਅਦ ਜਿਹੜਾ ਉਹਦਾ ਆਫਟਰ ਇਫੈਕਟ ਹੈ ਉਹਨੂੰ ਆਪਾਂ ਜਲਨ ਕਹਿੰਦੇ। ਅੱਗ ਤਾਂ ਇੱਕ ਮਿੰਟ ਲੱਗ ਗਈ ਪਰ ਉਹ ਇੱਕ ਮਿੰਟ ਤਕਲੀਫ ਨਹੀਂ ਦਿੰਦੀ, ਉਹਦੀ ਤਕਲੀਫ ਬੜੀ ਲੰਬੀ ਹੁੰਦੀ। ਉਹ ਜਲਨ, ਉਹਦੀਆਂ ਚੀਸਾਂ, ਉਹ ਵਾਰ ਵਾਰ ਇਹ ਹਉਮੈ ਦੀ ਅੱਗ ਵੀ ਐਸੀ ਹੈ ਵੀ ਭਾਵੇਂ ਅਸੀਂ ਇਹਨੂੰ ਲਾਉਂਦੇ ਤੇ ਆਪਣੇ ਆਪ ਨੂੰ ਦੋ ਮਿੰਟਾਂ, ਪਰ ਇਹਦੀ ਜਲਨ ਸਾਰਾ ਦਿਨ ਰਹਿੰਦੀ। ਮਹਾਰਾਜ ਕਹਿੰਦੇ ਨੇ ਉਹ ਬੁਝੇਗੀ ਜਦੋਂ ਤੂੰ ਗੁਣ ਗਾਏਗਾ, ਔਰ ਇਹ ਗੁਣ ਗਾਉਣਾ ਹੀ ਪ੍ਰਭੂ ਨੂੰ ਧਿਆਉਣਾ ਹੈ। ਦਰਅਸਲ ਧਿਆਉਣ ਦਾ ਅਰਥ ਹੈ ਧਿਆਨ ਵਿੱਚ ਪੱਕਾ ਕਰਨਾ। ਧਿਆਉਣ ਦਾ ਅਰਥ ਇਹ ਨਹੀਂ ਹੈ ਵੀ ਕਿਸੇ ਖਾਸ ਗੱਲ ਤੇ ਧਿਆਨ ਲਾ ਲੈਣਾ ਤੇ ਉੱਥੇ ਅਟਕੇ ਰਹਿਣਾ। ਬਾਣੀ ਦੇ ਸ਼ਬਦ ਵਿੱਚ ਧਿਆਨ ਨੂੰ ਜੋੜਨਾ ਮਤਲਬ ਧਿਆਨ ਵਿੱਚ ਰੱਖਣਾ, ਚੇਤੇ ਰੱਖਣਾ। ਇਸ ਲਈ ਮਹਾਰਾਜ ਕਹਿੰਦੇ ਨੇ ਮਨ ਧੋਵੋ ਸ਼ਬਦ ਲਾਗੋ ਹਰ ਸਿਉਂ ਰਹੋ ਚਿੱਤ ਲਾਏ। ਇਹ ਹਰ ਸਿਉਂ ਰਹੋ ਚਿੱਤ ਲਾਏ ਧਿਆਉਣਾ ਹੈ। ਇਸੇ ਨੂੰ ਸ਼ਬਦ ਦੇ ਆਰੰਭ ਵਿੱਚ ਮਹਾਰਾਜ ਨੇ ਹੋਰ ਕਲੈਰੀਫਾਈ ਕਰ ਦਿੱਤਾ, ਸਕਲ ਮਨੋਰਥ ਪਾਈਏ ਮੀਤਾ। ਹੈ ਮੇਰੇ ਮਿੱਤਰ, ਜੀਵਨ ਦੇ ਸਾਰੇ ਮਨੋਰਥ ਤੂੰ ਪਾ ਸਕਦਾ, ਪਾਏ ਜਾ ਸਕਦੇ ਹਨ। ਤਰੀਕਾ ਕੀ ਹੈ? ਚਰਨ ਕਮਲ ਸਿਉਂ ਲਾਈਐ ਚੀਤਾ। ਜਦੋਂ ਆਪਣੇ ਚਿੱਤ ਨੂੰ ਕਮਲ ਵਰਗੇ ਚਰਨ ਪ੍ਰਭੂ ਦੇ ਸ਼ਬਦ ਨਾਲ, ਕਿਉਂਕਿ ਪ੍ਰਭੂ ਦਾ ਸ਼ਬਦ ਪ੍ਰਭੂ ਦੇ ਚਰਨ, ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬੰਨਦਿਓ ਪਾਲ। ਨਾਨਕ ਨੇ ਇਹ ਗੱਲ ਪੱਲੇ ਬੰਨ ਲਈ ਵੀ ਹਿਰਦੇ ਵਿੱਚ ਕਿਹੜੇ ਚਰਨ ਵਸਾਉਣੇ ਹਨ? ਸ਼ਬਦ ਸਤਿਗੁਰ ਕੋ। ਸਤਿਗੁਰੂ ਦਾ ਸ਼ਬਦ ਹੀ ਸਤਿਗੁਰੂ ਦਾ ਚਰਨ ਹੈ ਜਿਹਨੂੰ ਅਸੀਂ ਆਪਣੇ ਹਿਰਦੇ 'ਚ ਵਸਾਉਣਾ। ਚਰਨ ਕਮਲ ਸਿਉਂ ਲਾਈਐ ਚੀਤਾ, ਚਿੱਤ ਲਾਉਣਾ ਹੈ। ਅਸੀਂ ਕਈ ਵਾਰੀ ਕਹਿੰਦੇ ਨਾ ਸਾਡਾ ਚਿੱਤ ਨਹੀਂ ਲੱਗਦਾ, ਤੂੰ ਹਰ ਵੇਲੇ ਕੀ ਉਸੇ ਨੂੰ ਚੇਤਦਾ ਰਹਿੰਦਾ। ਜਦੋਂ ਕਿਸੇ ਦੀ ਯਾਦ ਬਣੀ ਰਵੇ ਲਗਾਤਾਰ ਉਹ ਚੇਤਾ ਹੈ। ਕਹਿੰਦਾ ਮੈਨੂੰ ਚੇਤਾ ਨਹੀਂ ਆਉਂਦਾ, ਮੇਰੇ ਧਿਆਨ ਵਿੱਚ ਇਹ ਗੱਲ ਨਹੀਂ ਆਉਂਦੀ। ਜਿਹੜੀ ਗੱਲ ਧਿਆਨ ਵਿੱਚ ਰਵੇ, ਹਰ ਵੇਲੇ ਧਿਆਨ ਵਿੱਚ ਰਵੇ, ਉਹ ਚੇਤਾ ਹੈ, ਉਹ ਚਿੱਤ ਵਿੱਚ ਹੈ। ਚਰਨ ਕਮਲ ਸਿਉਂ ਲਾਈਐ ਚੀਤਾ, ਚੇਤੇ ਵਿੱਚ ਰੱਖੀਏ ਗੁਰੂ ਦਾ ਸ਼ਬਦ। ਰਿਜ਼ਲਟ, ਸਗਲ ਮਨੋਰਥ ਪਾਈਐ ਮੀਤਾ, ਸਾਰੇ ਮਨੋਰਥ ਮਿਲ ਜਾਣਗੇ। ਤੇ ਸਾਡਾ ਮਨੋਰਥ ਇੱਕੋ ਹੀ ਹੈ, ਮਨੋਰਥ ਕਹਿੰਦੇ ਨੇ ਓਬਜੈਕਟਿਵ। ਸਾਡੇ ਜੀਵਨ ਦਾ ਮਨੋਰਥ ਇੱਕ ਹੈ, ਪਰਮਾਤਮਾ ਦਾ ਮਿਲਾਪ। ਜਦੋਂ ਉਹ ਮਿਲ ਗਿਆ ਫਿਰ ਕੋਈ ਮਨੋਰਥ ਬਾਕੀ ਰਹਿ ਨਹੀਂ ਜਾਣਾ, ਸਾਰੇ ਮਨੋਰਥ ਪੂਰੇ ਹੋ ਜਾਣ। ਸਗਲ ਮਨੋਰਥ ਪਾਈਐ ਮੀਤਾ। ਹਉ ਬਲਿਹਾਰੀ ਜੋ ਪ੍ਰਭੂ ਧਿਆਵਤ, ਜਲਨ ਬੁਝੈ ਹਰ ਹਰ ਗੁਣ ਗਾਵਤ। ਸਫਲ ਜਨਮ ਹੋਵਤ ਵਡ ਭਾਗੀ,
ਸਾਧ ਸੰਗ ਰਾਮੈ ਲਿਵ ਲਾਗੀ। ਹੁਣ ਤੀਸਰਾ ਪੱਖ ਮਹਾਰਾਜ ਨੇ ਜੋੜਿਆ ਕਿ ਇਹ ਗੁਣ ਗਾਉਣ ਦਾ ਪ੍ਰੋਸੈਸ ਜਿਹੜਾ ਹੈ ਇਹਦੀ ਥਾਂ ਕਿਹੜੀ ਹੈ? ਸਾਧ ਸੰਗ, ਬਖਸ਼ਿਆ ਹੋਇਆ ਦੀ ਸੰਗਤ, ਭਇਓ ਅਨੁਗ੍ਰਹੋ ਪ੍ਰਸਾਦ ਸੰਤਨ ਕਹਿ। ਸੰਤਨ ਮੋਕੋ ਪੂੰਜੀ ਸੌਂਪੀ ਤੋ ਉਤਰਿਆ ਮਨ ਕਾ ਧੋਖਾ, ਕਿਉਂਕਿ ਇਹ ਨਾਮ ਦੀ ਪੂੰਜੀ ਸੰਤਾਂ ਦੀ ਸੰਗਤ ਵਿੱਚ ਮਿਲਣੀ। ਮਹਾਰਾਜ ਕਹਿੰਦੇ ਨੇ ਹਰ ਰਸ ਕੀ ਕੀਮਤ ਕਹੀ ਨਾ ਜਾਏ। ਇਹ ਜਿਹੜਾ ਹਰ ਰਸ ਹੈ, ਨਾਮ ਰਸ ਹੈ, ਪ੍ਰੇਮ ਰਸ ਹੈ, ਕਿਰਪਾ ਜਲ ਹੈ, ਨਾਮ ਜਲ ਹੈ, ਕੋਈ ਅੱਖਰ ਆਖ ਲਈ, ਇਹਦਾ ਕੋਈ ਮੁੱਲ ਨਹੀਂ ਪਾ ਸਕਦਾ, ਇਹ ਕਿਸੇ ਮੁੱਲ ਨਾਲ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਹਰ ਰਸ ਕੀ ਕੀਮਤ ਕਹੀ ਨਾ ਜਾਏ। ਕੋਈ ਆਖੇ ਵੀ ਮੈਂ ਇੰਨਾ ਮੁੱਲ ਦੇ ਕੇ ਜਾਂ ਮੈਂ ਇੰਨਾ ਪਰਿਸ਼ਰਮ ਕਰਕੇ ਇੰਨੇ ਐਫਰਟ ਕਰਕੇ ਤੇ ਮੈਂ ਉਹ ਪਾ ਲਵਾਂ? ਮਹਾਰਾਜ ਕਹਿੰਦੇ ਨਹੀਂ। ਫਿਰ ਮਹਾਰਾਜ ਕੀ ਤਰੀਕਾ ਹੈ? ਕਹਿੰਦੇ ਹਰ ਰਸ ਸਾਧੂ ਹਾਟ ਸਮਾਏ। ਸਾਧੂ ਦੀ ਹੱਟੀ ਤੇ ਮਿਲਦਾ ਹੈ, ਤੇ ਮਿਲਦਾ ਕਿਵੇਂ ਆ? ਜਲਨ ਬੁਝੇ ਹਰ ਹਰ ਗੁਣ ਗਾਏ। ਹਰੀ ਗੁਣ ਗਾਉਣੇ ਹਨ ਬਖਸ਼ਿਆ ਹੋਇਆਂ ਦੀ ਸੰਗਤ ਵਿੱਚ, ਹੋਰ ਕੋਈ ਤਰੀਕਾ ਨਹੀਂ। ਔਰ ਇਹ ਬਖਸ਼ਿਆ ਹੋਇਆਂ ਦੀ ਸੰਗਤ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੀ। ਉਹ ਬਖਸ਼ਿਸ਼ ਕਰੇ ਤਾਂ ਹੁੰਦੀ ਹੈ, ਆਪਣੇ ਆਪ ਸਾਨੂੰ ਸਮਝ ਨਹੀਂ ਹੈ ਨਾ ਲੱਭ ਸਕਦੇ ਹਾਂ, ਤੇ ਜੇ ਲੱਭਣ ਦੀ ਕੋਸ਼ਿਸ਼ ਕਰਾਂਗੇ ਤੇ ਧੋਖੇ ਵਿੱਚ ਫਸ ਜਾਵਾਂਗੇ। ਆਮ ਤੌਰ ਤੇ ਸੰਗਤ ਵਿੱਚ ਇਹ ਸਵਾਲ ਉੱਠਦਾ ਹੈ ਕਿ ਜੀ ਕਿਤਨਾ ਡਿਸਾਈਡ ਕਰੀਏ ਕਿ ਜਿਹਦੀ ਸੰਗਤ ਕਰ ਰਹੇ ਹਾਂ ਉਹ ਠੀਕ ਹੈ ਕਿ ਗਲਤ ਹੈ। ਜੇ ਡਿਸਾਈਡ ਅਸੀਂ ਕਰਨਾ ਫਿਰ ਤਾਂ ਮੈਂ ਕੀਤਾ ਤੇ ਮੈਂ ਕੁਝ ਕਰ ਨਹੀਂ ਸਕਦਾ, ਤੇ ਜੇ ਮੈਂ ਕੀਤਾ ਤੇ ਫਿਰ ਮੈਂ ਰਹਿ ਜਾਣੀ ਹੈ, ਤੂੰ ਤੇ ਆਉਣਾ ਹੀ ਨਹੀਂ। ਜੇ ਮੈਂ ਡਿਸਾਈਡ ਕੀਤਾ ਵੀ ਫਲਾਨਾ ਠੀਕ ਤੇ ਫਲਾਨਾ ਗਲਤ, ਫਿਰ ਤਾਂ ਮੈਂ ਕੀਤਾ ਤੇ ਮੈਂ ਕੁਝ ਕਰ ਨਹੀਂ ਸਕਦਾ। ਕੀਤਾ ਕਰਨਾ ਸਰਵ ਰਜਾਈ, ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੇ, ਜਿਉਂ ਹਰ ਪਾਵੈ ਤਿਉਂ ਰੱਖੀਐ। ਮੈਂ ਕਰ ਨਹੀਂ ਸਕਦਾ, ਇਸ ਲਈ ਅਰਦਾਸ ਕਰਨੀ ਹੈ ਵੀ ਦਾਤਾ ਮੇਰੀ ਸਮਝ ਤੋਂ ਬਾਹਰ ਹੈ, ਤੈਨੂੰ ਸਮਝਣਾ ਤਾਂ ਬਹੁਤ ਦੂਰ, ਤੇਰੇ ਬਖਸ਼ਿਆਂ ਵਾਲਿਆਂ ਨੂੰ ਵੀ ਨਹੀਂ ਸਮਝਿਆ ਜਾ ਸਕਦਾ। ਮੰਨੈ ਕੀਗਤ ਕਹੀ ਨਾ ਜਾਏ, ਜੇ ਕੋ ਕਹਿ ਪਿਛੈ ਪਛਤਾਏ। ਜਿਨ੍ਹਾਂ ਨੇ ਰੱਬ ਨੂੰ ਮੰਨ ਲਿਆ, ਜਿਨ੍ਹਾਂ ਨੇ ਉਹਦਾ ਹੁਕਮ ਜੀਵਨ ਵਿੱਚ ਘਟਾ ਲਿਆ, ਉਹਨਾਂ ਦੀ ਹਾਲਤ ਕੋਈ ਬਿਆਨ ਨਹੀਂ ਕਰ ਸਕਦਾ, ਉੱਥੋਂ ਤੱਕ ਕਿਸੇ ਦੀ ਸੋਚ ਨਹੀਂ ਜਾ ਸਕਦੀ। ਤੇ ਰੱਬਾ ਮੈਂ ਕਿਵੇਂ ਡਿਸਾਈਡ ਕਰਾਂ ਵੀ ਮੈਂ ਜਿਹਦੀ ਸੰਗਤ ਕਰਦਾ ਉਹ ਠੀਕ ਹੈ ਕਿ ਗਲਤ ਹੈ? ਇਹ ਤਾਂ ਤੂੰ ਦੇਣੀ ਹੈ, ਮੈਂ ਆਪੇ ਸੰਗਤ ਨਹੀਂ ਲੱਭ ਸਕਦਾ। ਇਸ ਲਈ ਫਿਰ ਅਰਦਾਸ ਹੈ ਕਿ ਪ੍ਰਭ ਮਿਲ ਪਏ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਹੇ ਕਰੋ ਬੇਨਤੀ, ਕੋ ਸੰਤ ਮਿਲੈ ਵੱਡ ਭਾਗੀ। ਵੱਡੇ ਭਾਗਾਂ ਨਾਲ ਮਿਲਦਾ ਉਹ ਵੱਡੇ ਭਾਗਾਂ ਵਾਲਾ ਹੁੰਦਾ ਹੈ, ਤੇ ਵੱਡੇ ਭਾਗਾਂ ਨਾਲ ਹੀ ਮਿਲਦਾ। ਸਫਲ ਜਨਮ ਹੋਵਤ ਪਟ ਵੱਡ ਭਾਗੀ, ਸਾਧ ਸੰਗ ਰਾਮੈ ਲਿਵ ਲਾਗੀ। ਵੱਡੇ ਭਾਗਾਂ ਨਾਲ ਬਖਸ਼ਿਆ ਹੋਇਆਂ ਦੀ ਸੰਗਤ ਮਿਲਦੀ ਹੈ, ਤੇ ਵੱਡੇ ਭਾਗਾਂ ਨਾਲ ਹੀ ਉਸ ਸੰਗਤ ਵਿੱਚ ਰਾਮ ਦੇ ਨਾਮ ਨਾਲ ਲਿਵ ਜੁੜਦੀ ਹੈ। ਬਾਣੀ ਨਾਲ ਮਨ ਜੁੜਦਾ, ਪਰ ਜੁੜਦਾ ਸਾਧ ਦੀ ਸੰਗਤ ਵਿੱਚ ਜਿਹੜੀ ਵੱਡੇ ਭਾਗਾਂ ਨਾਲ ਮਿਲਦੀ, ਕਿਰਪਾ ਨਾਲ ਮਿਲਦੀ ਹੈ,
ਉਹ ਦਇਆਵਾਨ ਹੁੰਦਾ ਤਾਂ ਮਿਲਦੀ ਹੈ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਪਰਾਧ ਮਿੱਟੇ ਹਰ ਸੇਵਾ, ਚਰਨ ਕਮਲ ਜਾਂ ਕਾ ਮਨ ਰਾਪੈ, ਚਰਨ ਕਮਲ ਵਿੱਚ ਜੀ ਦਾ ਮਨ ਰਾਪੈ, ਮਨ ਰੱਤਿਆ ਰਹਿੰਦਾ, ਚਿੱਤ ਵਿੱਚ ਲੱਗਾ ਰਹਿੰਦਾ, ਸੋਗ ਅਗਨ ਤਿਸ ਜਨ ਨਾ ਵਿਆਪੈ, ਰਿਜ਼ਲਟ ਹੈ ਸੋਗ ਅਗਨ, ਅਗਨ ਦੀ ਸੋਗ, ਅੱਗ ਦਾ ਸ਼ੋਕ, ਅੱਗ ਦੀ ਤਕਲੀਫ, ਅੱਗ ਦਾ ਦੁੱਖ, ਤਿਸ ਜਨਨਾ ਵਿਆਪੈ ਉਹਨੂੰ ਮਹਿਸੂਸ ਨਹੀਂ ਹੁੰਦਾ, ਜਲਨ ਬੁਝੈ ਹਰ ਹਰ ਗੁਣ ਗਾਵਤ, ਸਾਗਰ ਤਰਿਆ ਸਾਧੂ ਸੰਗੇ, ਬਖਸ਼ਿਆ ਹੋਇਆਂ ਦੀ ਸੰਗਤ ਵਿੱਚ ਸਾਗਰ ਤਰਿਆ ਜਾਂਦਾ ਹੈ, ਇਹ ਮਾਇਆ ਦਾ ਸਰੋਵਰ ਕਿਵੇਂ ਤਰਿਆ ਜਾਂਦਾ, ਹਰ ਹਰ ਨਾਮ ਜਪੋ ਹਰ ਰੰਗੇ, ਉਹਦਾ ਨਾਮ ਪਿਆਰ ਨਾਲ ਬਖਸ਼ਿਆ ਹੋਇਆਂ ਦੀ ਸੰਗਤ ਵਿੱਚ ਜਪਿਆ ਜਾ ਸਕਦਾ ਤੇ ਤਾਂ ਇਹ ਭਵ ਸਾਗਰ ਪਾਰ ਉਤਰਿਆ ਜਾ ਸਕਦਾ। ਸਫਲ ਜਨਮ ਹੋਵਤ ਵਟ ਭਾਗੀ, ਸਾਧ ਸੰਗ ਰਾਮੈ ਲਿਵ ਲਾਗੀ, ਮਤ ਪਤ ਧਨ ਸੁਖ ਸਹਿਜ ਆਨੰਦਾ। ਇਹ ਸਾਰਾ ਕੁਛ ਮਤ ਇੱਜ਼ਤ ਧਨ ਆਨੰਦ ਇਸ ਪ੍ਰੋਸੈਸ ਵਿੱਚੋਂ ਗੁਜ਼ਰਿਆਂ ਮਿਲਦਾ ਹੈ। ਮਤ ਪਤ ਧਨ ਸੁਖ ਸਹਿਜ ਆਨੰਦਾ, ਇੱਕ ਨਿਮਖ ਨਾ ਵਿਸਰੋ ਪਰਮਾਨੰਦਾ। ਕਦੋਂ ਹੋਏਗਾ? ਜਦੋਂ ਪਰਮਾਤਮਾ ਇੱਕ ਪਲ ਵਾਸਤੇ ਵੀ ਵਿਸਰੇਗਾ ਨਹੀਂ, ਕਿਉਂਕਿ ਉਹਦਾ ਵਿਸਰਨਾ ਦੁੱਖ ਹੈ। ਦੁੱਖ ਤਦੇ ਜਾਂ ਵਿਸਰੈ ਸੁਖ ਪ੍ਰਭ ਚਿੱਤ ਆਏ। ਸੰਤਨ ਕੈ ਆਨੰਦ ਇਹੋ ਨਿਤ ਹਰ ਗੁਣ ਗਾਏ। ਇਸ ਲਈ ਹੇ ਪ੍ਰਭੂ ਤੂੰ ਮੈਨੂੰ ਕਦੇ ਨਾ ਵਿਸਰ, ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾ, ਤੇਰਾ ਨਾ ਵਿਸਰਨਾ ਤੇਰਾ ਚੇਤੇ ਆਉਣਾ, ਤੇਰਾ ਚੇਤੇ ਨਾ ਆਉਣਾ ਤੇਰਾ ਵਿਸਰਨਾ, ਤੇਰਾ ਵਿਸਰਨਾ ਦੁੱਖ ਹੈ, ਤੇਰਾ ਚੇਤੇ ਆਉਣਾ ਸੁਖ ਹੈ, ਆਨੰਦ ਹੈ, ਇੱਜ਼ਤ ਹੈ, ਸੁਖ ਧਨ ਦੌਲਤ ਸਭ ਕੁਝ ਹੈ। ਤੂੰ ਵਿਸਰੇ ਤਾਂ ਸਭ ਕੋ ਲਾਗੂ, ਚੀਤ ਆਵੇ ਤਾਂ ਸੇਵਾ, ਤੇਰੀ ਸੇਵਾ ਤੇਰੀ ਯਾਦ ਹੈ, ਕਿਉਂਕਿ ਤੇਰੀ ਸੇਵਾ ਤੇਰਾ ਭਾਣਾ ਤੇਰਾ ਹੁਕਮ ਮੰਨਣਾ, ਜੋ ਤੇਰੇ ਹੁਕਮ ਨੂੰ ਯਾਦ ਰੱਖਿਆ ਮੰਨਿਆ ਜਾ ਸਕਦਾ, ਹੋਰ ਕੋਈ ਤਰੀਕਾ ਹੀ ਨਹੀਂ ਹੈ। ਹਰ ਪਲ ਤੇਰਾ ਹੁਕਮ ਯਾਦ ਰਹੇ ਇਹ ਤੇਰੀ ਸੇਵਾ ਹੈ, ਤੇ ਤੇਰਾ ਯਾਦ ਰਹਿਣਾ ਮੇਰੇ ਜੀਵਨ ਦੇ ਸੁੱਖ ਦਾ ਆਧਾਰ ਹੈ। ਸੰਭਵ ਹੈ ਬਖਸ਼ਿਆ ਹੋਇਆਂ ਦੀ ਸੰਗਤ ਵਿੱਚ ਜੋ ਤੇਰੀ ਕਿਰਪਾ ਨਾਲ ਮਿਲਦੀ ਹੈ, ਇਸ ਲਈ ਪ੍ਰਭੂ ਤੇਰੇ ਅੱਗੇ ਜੋਦੜੀ ਹੈ ਕਿ ਆਪਣੇ ਬਖਸ਼ਿਆ ਹੋਇਆਂ ਦੀ ਸੰਗਤ। ਹਰ ਦਰਸ਼ਨ ਕੀ ਮਨ ਪਿਆਸ ਘਨੇਰੀ, ਭਣਤ ਨਾਨਕ ਸਰਨ ਪ੍ਰਭ ਤੇਰੀ। ਪ੍ਰਭੂ ਤੇਰੀ ਇਹ ਗੱਲ ਸੁਣ ਕੇ ਹੁਣ ਮੇਰੇ ਮਨ ਵਿੱਚ ਤੇਰੇ ਦਰਸ਼ਨਾਂ ਦੀ ਪਿਆਸ ਪੈਦਾ ਹੋ। ਹਰ ਦਰਸ਼ਨ ਕੀ ਮਨ ਪਿਆਸ ਘਨੇਰੀ, ਭਨਤ ਨਾਨਕ ਸਰਨ ਪ੍ਰਭ ਤੇਰੀ। ਭਨਤ ਦਾ ਅਰਥ ਹੈ ਕਹਿੰਦਾ, ਨਾਨਕ ਕਹਿੰਦਾ ਕਿ ਹੇ ਪ੍ਰਭੂ ਮੈਂ ਤੇਰੀ ਸ਼ਰਨ ਆ ਗਿਆ, ਕਿਉਂਕਿ ਤੇਰੀ ਸ਼ਰਨ ਆਏ ਬਿਨਾਂ ਬਖਸ਼ਿਆ ਹੋਇਆਂ ਦੀ ਸੰਗਤ ਮਿਲਣੀ ਨਹੀਂ। ਮੈਂ ਇਸ ਲਈ ਝੋਲੀ ਅੱਡ ਕੇ ਤੇਰੇ ਅੱਗੇ ਆ ਗਿਆ, ਹੁਣ ਮੇਰੇ ਤੇ ਕਿਰਪਾ ਕਰ, ਮੈਨੂੰ ਬਖਸ਼ਿਆ ਹੋਇਆਂ ਦੀ ਸੰਗਤ ਦੇ, ਕਿਉਂਕਿ ਮੈਨੂੰ ਲੱਭਣ ਦੀ ਚਾਹਤ ਨਹੀਂ, ਮੇਰੀ ਇੰਨੀ ਸਮਝ ਨਹੀਂ ਵੀ ਮੈਂ
ਬਖਸ਼ੇ ਤੇ ਨਾ ਬਖਸ਼ੇ ਵਿੱਚ ਫਰਕ ਕਰ ਸਕਾਂ। ਮੈਂ ਨਹੀਂ ਡਿਸਾਈਡ ਕਰ ਸਕਦਾ ਪ੍ਰਭੂ, ਤੂੰ ਆਪੇ ਮਿਲਾ ਦੇ। ਤੇ ਜੇ ਆਪਾਂ ਸ਼ਰਨ ਵਿੱਚ ਆ ਕੇ ਅਰਦਾਸ ਕਰਦੇ ਹਾਂ ਤੇ ਉਹ ਆਪੇ ਮਿਲਾ ਦਿੰਦਾ ਹੈ, ਸਾਨੂੰ ਲੱਭਣ ਦੀ ਲੋੜ ਨਹੀਂ। ਜਦੋਂ ਜਦੋਂ ਜਿਹੜੀ ਜਿਹੜੀ ਅਵਸਥਾ ਵਾਸਤੇ ਸਾਨੂੰ ਗੁਰਮੁਖ ਦੀ ਲੋੜ ਹੁੰਦੀ ਹੈ ਉਹ ਆਪੇ ਮਿਲਾ ਦਿੰਦਾ ਹੈ। ਜੇ ਉਹਦੇ 'ਤੇ ਭਰੋਸਾ ਕਰੀਏ ਵੀ ਉਹ ਅੰਤਰਜਾਮੀ ਹੈ, ਦਿਲਾਂ ਦੀ ਜਾਣਦਾ ਹੈ, ਤੇ ਜਦੋਂ ਅਸੀਂ ਸਿੰਸੀਅਰਲੀ ਕਿਸੇ ਗੁਰਮੁਖ ਦੀ ਸੰਗਤ ਚਾਹੁੰਦੇ ਹਾਂ ਉਹ ਆਪੇ ਮਿਲਾ ਦਿੰਦਾ ਹੈ। ਪ੍ਰੋਸੈਸ ਇਹੀ ਹੈ, ਇਸ ਪ੍ਰੋਸੈਸ ਚੋਂ ਨਿਕਲਣਾ ਪਏਗਾ। ਜੇ ਦਾਤੇ ਨੇ ਬਖਸ਼ਿਸ਼ ਕਰਕੇ ਆਪਣੀ ਗੋਦ ਵਿੱਚ ਬਿਠਾਇਆ ਤੇ ਉਹਦੇ ਸ਼ਬਦ ਨੂੰ ਜੀਵਨ ਦਾ ਆਧਾਰ ਬਣਾਈਏ, ਅਰਦਾਸ ਕਰੀਏ ਵੀ ਦਾਤਾ ਸਾਡੇ ਮਨ ਵਿੱਚ ਵੀ ਤੇਰੇ ਪ੍ਰਭੂ ਮਿਲਾਪ ਦੀ ਤੜਪ ਹੈ, ਅਸੀਂ ਤੈਨੂੰ ਮਿਲਣਾ ਚਾਹੁੰਦੇ ਹਾਂ, ਤੇਰੇ ਅੱਗੇ ਬੇਨਤੀ ਹੈ ਇਹ ਮਿਲਾਪ ਦਾ ਜਿਹੜਾ ਪੂਰਾ ਪ੍ਰੋਸੈਸ ਹੈ ਇਹ ਤੂੰ ਆਪ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪੂਰਾ ਕਰਾਉਣਾ ਹੈ। ਕਿਉਂਕਿ ਨਾ ਮੈਂ ਸੰਗਤ ਲੱਭ ਸਕਦਾ, ਨਾ ਮੈਂ ਨਾਮ ਜਪ ਸਕਦਾ, ਨਾ ਮੈਂ ਆਪੇ ਗੁਣ ਗਾ ਸਕਦਾ, ਨਾ ਮੈਂ ਤੇਰੇ ਭਾਣੇ ਵਿੱਚ ਆਪੇ ਆ ਸਕਦਾ, ਨਾ ਮੈਂ ਤੇਰੇ ਸ਼ਬਦ ਨੂੰ ਜੀਵਨ ਦਾ ਆਧਾਰ ਬਣਾ ਸਕਦਾ। ਪ੍ਰਭੂ ਇਹ ਸਾਰਾ ਪ੍ਰੋਸੈਸ ਤੂੰ ਸਮਝਾ ਤਾਂ ਦਿੱਤਾ ਪਰ ਇਹ ਕਰਾਉਣਾ ਵੀ ਤੂੰ ਆਪ ਹੈ, ਕਿਉਂਕਿ ਮੇਰੇ ਕੋਲੋਂ ਨਾ ਗੁਣ ਗਾਏ ਜਾ ਸਕਦੇ ਹਨ, ਨਾ ਸੰਗਤ ਲੱਭੀ ਜਾ ਸਕਦੀ ਹੈ, ਨਾ ਤੇਰੇ ਗੁਣਾਂ ਨੂੰ ਧਿਆਨ ਵਿੱਚ ਰੱਖਿਆ ਜਾ ਸਕਦਾ, ਨਾ ਤੇਰਾ ਭਾਣਾ ਮੰਨਿਆ ਜਾ ਸਕਦਾ। ਪ੍ਰਭੂ ਤੇਰਾ ਭਾਣਾ ਤੂੰ ਹੈ ਮਨਾਏ ਜਿਸ ਨੂੰ ਹੋਏ ਦਇਆਲਾ, ਤੇ ਮੇਰੇ 'ਤੇ ਦਇਆ ਕਰ, ਮੈਨੂੰ ਗੁਣ ਗਾਉਣ ਦੀ ਜਾਚ ਬਖਸ਼। ਹਾਂ ਬਲਿਹਾਰੀ ਜੋ ਪ੍ਰਭੂ ਪ੍ਰਭੁ ਦਿਆਵਤ ਜਲਨ ਬੁਝੈ ਹਰ ਹਰ ਗੁਣ ਗਾਵਤ, ਜਲਨ ਬੁਝੈ ਹਰ ਹਰ ਗੁਣ ਗਾਵਤ, ਜਲਨ ਬੁਝੈ ਹਰ ਹਰ ਗੁਣ ਗਾਵਤ। ਪ੍ਰਭੁ ਆਵਤ ਆਉਂ ਬਲਿਹਾਰੀ ਜੋ ਪ੍ਰਭੁ ਆਵਤ, ਸਫਲ ਜਨਮ ਹੋਵਤ ਵੱਡ ਭਾਗੇ, ਸਫਲ ਜਨਮ ਪਹਾਗੇ, ਸਫਲ ਜਨਮ ਹੋਵਤ ਵੱਡ ਪਹਾਗੇ, ਸਫਲ ਜਨਮ ਹੋਵਤ ਵੱਡ ਪਹਾਗੇ, ਸਾਧ ਸੰਗ ਰਾਮ ਲਿਵ ਲਾਗੇ, ਸਾਧ ਸੰਗ ਰਾਮ ਲਿਵ ਲਾਗੇ, ਸਾਧ ਸੰਗ ਰਾਮ ਲਿਵ ਲਾਗੇ, ਸਾਧ ਸੰਗ ਰਾਮ ਲਿਵ ਲਾਗੇ। ਸੰਯੋਗ ਕਰੋ ਮੇਰੇ ਪਿਆਰੇ, ਸੇ ਸੰਯੋਗ ਕਰੋ ਮੇਰੇ ਪਿਆਰੇ, ਸੇ ਸੰਯੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ, ਜਿਤ
ਨਾਨਕ ਚਾਹੋਗੇ। ਰੱਬ ਨੂੰ ਯਾਦ ਵੀ ਗੁਣਾਂ ਨਾਲ ਹੀ ਕੀਤਾ ਜਾ ਸਕਦਾ, ਪਰ ਇਹਦੇ ਲਈ ਉਹ ਇਨਵਾਇਰਮੈਂਟ ਚਾਹੀਦਾ ਜਿਹਦੇ ਚ ਮਨ ਕਰਕੇ ਗੁਣ ਗਾਏ ਜਾਣ, ਉਹ ਇਨਵਾਇਰਮੈਂਟ ਬਖਸ਼ਿਆਂ ਦੀ ਸੰਗਤ ਵਿੱਚ ਮਿਲਦਾ। ਸਾਧ ਸੰਗ ਰਾਮੈ ਲਿਵ ਲਾਗੀ, ਬਖਸ਼ਿਆਂ ਹੋਇਆਂ ਦੀ ਸੰਗਤ ਵਿੱਚ ਹੀ ਰਾਮ ਨਾਲ ਲਿਵ ਜੁੜਦੀ ਹੈ। ਇਸੇ ਲਈ ਮਹਾਰਾਜ ਕਹਿੰਦੇ ਨੇ ਪ੍ਰਭ ਕਾ ਸਿਮਰਨ ਸਾਧ ਕਹਿ ਸੰਗ, ਰੱਬ ਦੀ ਯਾਦ ਮਿੱਠੀ ਯਾਦ ਬਖਸ਼ਿਆਂ ਹੋਇਆਂ ਦੀ ਸੰਗਤ ਵਿੱਚ ਹੋ ਸਕਦੀ ਹੈ। ਇਸ ਲਈ ਪ੍ਰਭੂ ਇਹ ਸਾਰੀਆਂ ਬਖਸ਼ਿਸ਼ਾਂ ਤੂੰ ਹੀ ਕਰਨੀਆਂ, ਤੂੰ ਆਪੇ ਮਿਲਾ, ਆਪੇ ਗੁਣ ਗਵਾ, ਫਿਰ ਆਪੇ ਗੁਣਾਂ ਦੀ ਸਾਂਝ ਬਖਸ਼, ਗੁਣਾਂ ਦੀ ਧਿਆਨ ਬਖਸ਼, ਗੁਣਾਂ ਦਾ ਚੇਤਾ ਬਖਸ਼, ਅਤੇ ਫਿਰ ਆਪ ਹੀ ਇਹਨਾਂ ਗੁਣਾਂ 'ਤੇ ਜੀਵਨ ਤੋਰਨ ਦਾ ਉਪਰਾਲਾ ਕਰਾ ਲੈ। ਪ੍ਰਭੂ ਮੇਰੇ ਵੱਸ ਤੋਂ ਸਭ ਕੁਝ ਬਾਹਰ ਹੈ, ਮੈਂ ਕੁਝ ਨਹੀਂ ਕਰ ਸਕਦਾ, ਇਹ ਸਾਰੇ ਪ੍ਰੋਸੈਸ ਪ੍ਰਭੂ ਤੂੰ ਆਪ ਕਰਾਉਣੇ, ਇਸ ਲਈ ਤੇਰੇ ਅੱਗੇ ਅਰਦਾਸ, ਕਿਉਂਕਿ ਮੇਰੇ ਮਨ ਵਿੱਚ ਤੇਰੇ ਮਿਲਾਪ ਦੀ ਤੜਪ ਪੈਦਾ ਹੋ ਗਈ। ਦਾਸ ਨਾਨਕ ਦੀ ਤੇਰੇ ਅੱਗੇ ਬੇਨਤੀ ਹੈ ਕਿ ਹੁਣ ਤੂੰ ਆਪਣਾ ਬਣਾ ਲੈ, ਮੈਂ ਤੇਰੀ ਸ਼ਰਨ ਆ ਪਿਆ, ਅਤੇ ਜਦੋਂ ਸ਼ਰਨ ਆ ਜਾਵਾਂਗੇ ਫਿਰ ਜ਼ਿੰਮੇਵਾਰੀ ਉਹਦੀ, ਕਿਉਂਕਿ ਜੋ ਸ਼ਰਨ ਆਵੇ ਇਸ ਕੰਠ ਲਾਵੇ ਇਹ ਬਿਰਧ ਸਵਾਮੀ ਸੰਧਾ ਮੇਰੇ ਮਾਲਕ ਦਾ ਸੁਭਾਅ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗਰੰਟੀ ਦੇ ਦਿੱਤੀ ਵੀ ਮੇਰੇ ਮਾਲਕ ਦਾ ਸੁਭਾਅ ਹੈ, ਜਿਹੜਾ ਜਿਹੜਾ ਵੀ ਉਹਦੀ ਸ਼ਰਨ ਵਿੱਚ ਆ ਜਾਂਦਾ ਉਹ ਉਹਨੂੰ ਗਲੇ ਨਾਲ ਲਾ ਹੀ ਲੈਂਦਾ, ਇਹਦੇ 'ਚ ਕੋਈ ਸ਼ੱਕ ਨਹੀਂ। ਗੁਰੂ ਅਰਜਨ ਦੇਵ ਪਾਤਸ਼ਾਹ ਗਰੰਟੀ ਦੇ ਰਹੇ ਨੇ, ਬਸ ਸ਼ਰਨ ਵਿੱਚ ਆਉਣ ਦੀ ਲੋੜ ਹੈ, ਆਓ ਰਲ ਕੇ ਉਹਦੀ ਸ਼ਰਨ ਵਿੱਚ ਆ ਜਾਈਏ। ਹਰ ਦਰਸ਼ਨ ਕੀ ਮਨ ਪਿਆਸ ਗਨੇਰੀ, ਭਨਤ ਨਾਨਕ ਸਰਨ ਪ੍ਰਭ ਦੇ। ਇਹ ਸ਼ਰਨ ਵਿੱਚ ਤਾਂ ਹੀ ਆਇਆ ਜਾਏਗਾ ਜਦੋਂ ਉਹਦੇ ਮਿਲਾਪ ਦੀ ਤੜਪ ਪੈਦਾ ਹੋ ਜਾਏ ਵੀ ਹੁਣ ਪ੍ਰਭੂ ਤੇਰੇ ਬਿਨਾਂ ਰਿਹਾ ਨਹੀਂ ਜਾਂਦਾ। ਇਸ ਦਸ ਪਿਆਰੇ ਸਿਰ ਤਰੀ ਉਤਾਰੇ, ਇੱਕ ਭੋਰੀ ਦਰਸ਼ਨ ਦੀਜੈ, ਨੈਣ ਹਮਾਰੇ ਪ੍ਰਿਯ ਰੰਗ ਰੰਗਾਰੇ, ਇੱਕ ਤਿਲ ਵੀ ਨਾ ਧੀਰੀਜੈ। ਰੱਬਾ ਹੁਣ ਤੇਰੇ ਮਿਲਾਪ ਦੀ ਐਸੀ ਤੜਪ ਪੈਦਾ ਹੋ ਗਈ ਕਿ ਹੁਣ ਇੱਕ ਤਿਲ ਮਾਤਰ ਵੀ ਧੀਰਜ ਨਹੀਂ ਰਿਹਾ, ਹੁਣ ਪੇਸ਼ੈਂਸ ਟੁੱਟ ਗਈ ਪ੍ਰਭੂ, ਹੁਣ ਨਹੀਂ ਰਿਹਾ ਜਾਂਦਾ। ਕਹਿ ਰਵਿਦਾਸ ਪਰੋ ਤੇਰੀ ਸਾਂਭਾ, ਵੇਗ ਮਿਲੋ ਜਨ ਕਰਨਾ ਵਿਲਾਂਬਾ, ਹੁਣ ਛੇਤੀ ਮਿਲੋ, ਹੁਣ ਮੇਰੇ ਕੋਲੋਂ ਧੀਰਜ ਨਹੀਂ ਹੁੰਦਾ, ਪੇਸ਼ੈਂਸ ਮੇਰੀ ਟੁੱਟ ਗਈ ਪ੍ਰਭੂ, ਹੁਣ ਤੇਰੇ ਬਿਨਾਂ ਨਹੀਂ ਰਿਹਾ ਜਾਂਦਾ। ਉਹ ਤੜਪ ਮਨ ਵਿੱਚ ਪੈਦਾ ਹੋ ਜਾਏ ਫਿਰ ਉਹਦੀ ਸ਼ਰਨ ਵਿੱਚ ਡਿੱਗਾਂਗੇ ਅਤੇ ਆਪੇ ਗਲੇ ਨਾਲ ਲਾ ਲਵਾਂਗੇ, ਇਹ ਉਹਦਾ ਕੰਮ ਹੈ, ਉਹ ਲਾ ਲੈ। ਔਰ ਗੁਰੂ ਅਰਜਨ ਦੇਵ ਪਾਤਸ਼ਾਹ ਗਰੰਟੀ ਦਿੰਦੇ ਹਨ ਵੀ ਉਹ ਜ਼ਰੂਰ ਲਾਏਗਾ, ਤੂੰ ਸ਼ਰਨ 'ਚ ਪੈ ਕੇ ਤਾਂ ਵੇਖ। ਇਹ ਸ਼ਰਨ ਵਿੱਚ ਪੈਣ ਲਈ ਤੜਪ ਦੀ ਲੋੜ ਹੈ ਜੋ ਬਾਣੀ ਅਨੁਸਾਰ ਗੁਰਮੁੱਖਾਂ ਦੀ ਸੰਗਤ ਵਿੱਚ ਪੈਦਾ ਹੁੰਦੀ। ਆਓ ਆਪਾਂ ਵੀ ਇਹ ਤੜਪ ਪੈਦਾ ਕਰੀਏ ਵੀ ਦਾਤਾ ਬਹੁਤ ਸਮਾਂ ਨਿਕਲ ਗਿਆ, ਬੜੇ ਜਨਮ ਖਰਾਬ ਕਰ ਚੁੱਕਾ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਹਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਅਣਕ ਜਨਮ ਬਹੁ ਜੋਨੀ ਭਰਮਿਆ, ਬਹੁਰ ਬਹੁਰ ਦੁੱਖ ਪਾਇਆ, ਬੜੇ ਦੁੱਖ ਪਾਏ ਹਨ ਪ੍ਰਭੂ, ਔਰ ਇਹ ਜਨਮ ਵਿੱਚ ਵੀ ਮੈਂ ਕੋਈ ਸੌਖਾ ਨਹੀਂ, ਜਿਉਂ ਜੰਮਿਆ ਜਿਉਂ ਮੈਂ ਕੰਸੀਵ ਹੋਇਆ ਉਦੋਂ ਤੋਂ ਹੀ ਦੁੱਖੜੇ ਸਹਾਰ ਰਿਹਾ, ਤੁਮਰੀ ਕਿਰਪਾ ਤੇ ਮਾਨੁਖ ਦੇ ਪਾਈ ਹੈ ਦੇਹੋ ਦਰਸ ਹਲ ਆਇਆ, ਜੇ ਕਿਰਪਾ ਕੀਤੀ ਹੈ ਮਨੁੱਖਾ ਜਨਮ ਦੇ ਕੇ, ਕਿਉਂਕਿ ਇੱਕ ਅਪੋਰਚੁਨਿਟੀ ਹੈ ਜਿੱਥੇ ਤੇਰੇ ਨਾਲ ਮਿਲਾਪ ਹੋ ਸਕਦਾ, ਇੱਕ ਸੇਵਾ ਇੱਕ ਕੰਮ ਤੂੰ ਮੇਰਾ ਕਰ ਦਿੱਤਾ ਵੀ ਮੈਨੂੰ ਐਡਮਿਸੀਬਲ ਬਣਾ, ਇਲੀਜੀਬਲ ਬਣਾ ਦਿੱਤਾ, ਮਿਲਾਪ ਵਾਸਤੇ ਇਲੀਜੀਬਿਲਟੀ ਹੈ ਮਨੁੱਖਾ ਜਨਮ, ਇੱਕ ਇਲੀਜੀਬਿਲਟੀ ਤਾਂ ਤੂੰ ਪੂਰੀ ਕਰਾ ਦਿੱਤੀ, ਇਹ ਵੀ ਮੈਂ ਨਹੀਂ ਕੀਤੀ, ਤੁਮਰੀ ਕਿਰਪਾ ਤੇ ਮਾਨੁਖ ਦੇ ਪਾਈ, ਵੱਡੇ ਭਾਗ ਰਤਨ ਜਨਮ ਪਾਇਆ, ਰਤਨ ਜਨਮ ਆਖਿਆ ਮਹਾਰਾਜ ਜੀ, ਕਿਉਂਕਿ ਇੱਕੋ ਇੱਕ ਅਪੋਰਚੁਨਿਟੀ, ਵੱਡੇ ਭਾਗ ਰਤਨ ਜਨਮ ਪਾਇਆ,
ਸਾਡੇ ਵੱਡੇ ਭਾਗ ਹੋਏ ਪ੍ਰਭੂ ਤੂੰ ਕਿਰਪਾ ਕੀਤੀ, ਇਹ ਬਹੁਮੱਲਾ ਜਨਮ ਤੂੰ ਦੇ ਦਿੱਤਾ। ਇਹ ਬਹੁਮੱਲਾ ਇਸ ਕਰਕੇ ਹੈ ਕਿ ਇਹ ਐਲੀਜੀਬਿਲਿਟੀ ਹੈ ਰੱਬ ਦੇ ਮਿਲਾਪ ਦੀ। ਕਮ ਸੇ ਕਮ ਮੈਂ ਐਲੀਜੀਬਲ ਤੇ ਹੋਇਆ, ਹਜੇ ਐਗਜ਼ਾਮ ਪਾਸ ਕਰਨਾ, ਹਜੇ ਤੇ ਐਗਜ਼ਾਮ ਚ ਬੈਠਣ ਦੀ ਐਲੀਜੀਬਿਲਿਟੀ ਹੋਈ ਹੈ। ਵੱਡੇ ਭਾਗ ਰਤਨ ਜਨਮ ਪਾਇਆ, ਹੁਣ ਅੱਗੇ ਫਿਰ ਅਰਦਾਸ ਕਰਦੇ ਹਨ, ਕਰੋ ਕਿਰਪਾ ਕਿਰਪਾਲਾ, ਹੇ ਕਿਰਪਾਲੂ ਪ੍ਰਭੂ ਜੀਓ ਮੇਰੇ ਤੇ ਕਿਰਪਾ ਕਰੋ। ਹੁਣ ਦੇਖੋ ਮੰਗਿਆ ਕੀ ਮਹਾਰਾਜ ਜੀ, ਵੱਡੇ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ, ਸਾਧ ਸੰਗ ਨਾਨਕ ਗੁਣ ਗਾਵੈ ਸਿਮਰੈ ਸਦਾ ਦਇਆ। ਜੇ ਅਜੇ ਵੀ ਸਾਡੇ ਮਨ ਚ ਸ਼ੱਕ ਰਹੇ ਜੇ ਕਿ ਨਹੀਂ ਐ ਨਹੀਂ ਐ, ਤਾਂ ਫਿਰ ਸਾਡੇ ਮਨ ਪਾ, ਇੱਕ ਨਹੀਂ ਹਜ਼ਾਰਾਂ ਵੇਰ ਮਹਾਰਾਜ ਇਹ ਗੱਲ ਸਮਝਾ ਰਹੇ ਕਿ ਬਖਸ਼ਿਆ ਹੋਇਆਂ ਦੀ ਸੰਗਤ ਚ ਗੁਣ ਗਾਇਆ ਗੱਲ ਬਣਦੀ ਹੈ। ਵੱਡੇ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ, ਸਾਧ ਸੰਗ ਨਾਨਕ ਗੁਣ ਗਾਵੈ ਸਿਮਰੈ ਸਦਾ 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 ਦਿਆਲਾ। ਉਹ ਜਿਹੜਾ ਦਿਆਲੂ ਹੈ ਉਹਨੂੰ ਹਰ ਵੇਲੇ ਮਨ ਵਿੱਚ ਯਾਦ ਰੱਖਾਂ, ਗੁਣ ਗਾ ਗਾ ਕੇ ਯਾਦ ਰੱਖਾਂ, ਹੋਰ ਕੋਈ ਤਰੀਕਾ ਹੀ ਯਾਦ ਰੱਖਣ ਦਾ। ਗੁਣ ਗਾਇਆ ਹੀ ਇਹ ਮਾਇਆ ਦੀ ਜਿਹੜੀ ਜਲਨ ਹੈ ਇਹ ਮਿਟਦੀ ਹੈ, ਗੁਣ ਗਾਇਆ ਹੀ ਇਹ ਭਵ ਸਾਗਰ ਪਾਰ ਕਰਿਆ ਜਾਂਦਾ। ਇਹ ਸਾਗਰ ਸੋਈ ਤਰ੍ਹਾਂ ਹਰ ਸੱਚੇ ਕੇ ਗੁਣ ਗਾਏ, ਅੰਨ ਦਿਨ ਸੇਵਕ ਸੇਵਾ ਕਰੇ ਹਰ ਸੱਚੇ ਕੇ ਗੁਣ ਗਾਏ। ਗੁਣ ਗਾਉਣਾ ਹੀ ਭਗਤੀ ਹੈ, ਗੁਣ ਗਾਉਣਾ ਹੀ ਸੇਵਾ ਹੈ, ਗੁਣ ਗਾਉਣਾ ਹੀ ਸਿਮਰਨ ਹੈ, ਗੁਣ ਗਾਉਣਾ ਹੀ ਧਿਆਉਣਾ ਹੈ, ਗੁਣ ਗਾਉਣਾ ਹੀ ਸਭ ਕੁਛ ਹੈ। ਪਰ ਗਾਉਣੇ ਮਨ ਕਰਕੇ ਪ੍ਰਭੂ ਤੂੰ ਬਖਸ਼ਿਸ਼ ਕਰ, ਤੂੰ ਇੱਕ ਕਿਰਪਾ ਕਰ ਦਿੱਤੀ ਹੈ, ਮੈਨੂੰ ਐਲੀਜੀਬਲ ਬਣਾ ਦਿੱਤਾ ਹੈ ਮਿਲਾਪ ਦਾ, ਅਤੇ ਹੁਣ ਦੂਸਰੀ ਕਿਰਪਾ ਕਰ ਵੀ ਸਾਧ ਸੰਗ ਨਾਨਕ ਗੁਣ ਗਾਵੈ ਸਿਮਰੈ ਸਦਾ ਦਿਆਲਾ, ਇਹ ਵੀ ਬਖਸ਼ਿਸ਼ ਤੂੰ ਕਰ ਦੇ, ਕਿਉਂਕਿ ਤੇਰੇ ਮਿਲਾਪ ਦੀ ਤੜਪ ਪੈਦਾ ਹੋ। ਮਤ ਪਤ ਧਨ ਸੁਖ ਸਹਿਜ ਆਨੰਦ, ਮਤ ਪਤ ਧਨ ਸੁਖ ਸਹਿਜ ਆਨੰਦ, ਇੱਕ ਨਿਮਕ ਨਾ ਵਿਸਰੋ ਪਰਮਾਨੰਦ, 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 ਵਿਸਰ ਨਾਹੀ ਆਪਣਾ ਨਾਮ ਦੇਵੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।